ਨਾ ਬਾਹਰੇ ਬੰਦੇ ਸਪੋਰਟ ਕਿੱਦਾਂ, ਰਵੀ ਭਾਜੀ ਹੁਣੇ ਕਰਦੇ ਸਪੋਰਟ ਕਿੱਦਾਂ? ਰਵੀ ਭਾਜੀ ਤੁਹਾਡੇ ਪਿੰਡ ਵਾਲੇ? ਹਾਂਜੀ, ਵਿਪਨ ਮੁੰਡਾ ਹੈਗਾ ਬਾਗਿਆਂ ਤੋਂ ਕਿੱਦਾਂ? ਓਕੇ। ਫਿਰ ਕਿੰਨਾ ਦੋ ਭਰਾ ਭਾਜੀ ਤਲਮਣ ਤੋਂ, ਜੱਜ ਦਾ ਕਿੰਨਾ ਪੈਂਟ ਆ ਭਾਜੀ? ਓਕੇ। ਫਿਰ ਮੁੰਡਾ ਰਵੀ ਆ ਵਿਜੇਸ਼ਰਪੁਰ ਤੋਂ, ਪੰਡਾਲ ਚਿੱਟੀ ਤੋਂ, ਤਾਂ ਆਪਣਾ ਸ਼ਰੀਫ ਬੁੱਲੂ ਵਾਲੀ ਹੋ ਗਿਆ, ਇੱਕ ਬਿੱਲਾ ਦਿਆਲਪੁਰੀ ਸ਼ਾਖਾ ਹੈ ਕਿੱਦਾਂ ਭਾਜੀ? ਇਹ ਵੀ ਕਿੰਨਾ, ਹੋਰ ਵੀ ਭਾਜੀ ਬੰਦੇ ਹੈਗੇ ਕਿੱਦਾਂ? ਅਖਾੜੇ ਤੋਂ ਆਪਾਂ ਕਿੱਦਾਂ ਮਿਹਨਤ ਆਪਣੇ ਅਖਾੜੇ ਲਾਈ ਦੀ ਆਪਾਂ, ਗੜਬੀ ਵਾਲੇ ਅਖਾੜੇ ਮਿਹਨਤ ਦੱਸੇ, ਉੱਥੋਂ ਵੀ ਅਖਾੜੇ ਤੋਂ ਕਿੰਨੂ ਭਲਵਾਨ ਹੋ ਰਾਜੂ ਹੋਣੇ, ਹਾਂ ਇਹ ਸਪੋਰਟ ਕਰਦੇ ਭਾਜੀ। ਅੱਛਾ ਮਿਹਨਤ ਲਾਓ ਕਿੰਨੀ ਲਾ ਹੁੰਦੀ ਹੈ, ਵਧੀਆ ਕਿੰਨਾ ਖਾਣਾ ਪੀਣ ਦਾ ਸਾਵਧਾਨ ਰੱਖੋ, ਘਰੋਂ ਘਰੇ ਖਾਓ ਜੋ ਕੁਛ ਖਾਣਾ ਹੈ, ਬਾਹਰਲੀ ਚੀਜ਼ਾਂ ਤੋਂ ਬਚੋ, ਬਾਕੀ ਕਿੰਨਾ ਕੋਈ ਵੀ ਗੇਮ ਆ ਪਰ ਖਾਣ ਪੀਣ ਤੇ ਮਿਹਨਤ ਜ਼ਿਆਦਾ ਰੱਖੋ। ਕਿਹਦਾ ਚੇਲਾ ਕਿਹਦੇ ਉਸਤਾਦ ਦਾ ਚੰਡਿਆ, ਸਾਂਭਿਆ ਸਰੀਰ ਨਾਲੇ ਮੁੰਡਾ ਪੂਰਾ ਹੰਡਿਆ, ਰੋਕ ਲਵੋ ਮਿੱਤਰਾਂ ਨੂੰ ਕਿਹਦੇ ਡੌਲਿਆ ਪੱਟਾਂ ਦੇ ਵਿੱਚ ਜੜ, ਬਾਜਬਾਨ ਉੱਡ ਜਾਈਦਾ, ਚਿੱਤ ਕਰਕੇ ਵੱਡੇ ਖੱਬੀ ਖਾਣ, ਚਿੱਤ ਕਰਕੇ ਵੱਡੇ ਖੱਬੀ ਖਾਣ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬੀ ਰੰਗ ਟੀਵੀ, ਮੈਂ ਹਰਪ੍ਰੀਤ ਸਿੰਘ ਮੂਣਕ ਤੁਹਾਡਾ ਸਵਾਗਤ ਕਰਦਾ। ਦੋਸਤੋ ਅੱਜ ਆਪਾਂ ਪੁੱਜੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਅਰਗੋਵਾਲ ਦੇ ਵਿੱਚ, ਜਿਸ ਅਰਗੋਵਾਲ ਨੇ ਕਬੱਡੀ ਨੂੰ ਬੜੇ ਤਗੜੇ ਤਗੜੇ ਮੱਲ ਪੈਦਾ ਕੀਤੇ, ਜਿਨ੍ਹਾਂ ਵਿੱਚੋਂ ਰਵੀ ਅਰਗੋਵਾਲ, ਮੁਲਤਾਨ ਅਰਗੋਵਾਲ ਔਰ ਲਿਆਕਤ ਅਲੀ ਅਰਗੋਵਾਲ, ਔਰ ਅੱਜ ਸਾਡੇ ਨਾਲ ਜੋ ਮੌਜੂਦ ਆ ਸਾਡੇ ਨਾਲ ਰਮਜਾਨ ਅਲੀ ਜੀ, ਜੋ ਕਿ ਪਿੰਡ ਅਰਗੋਵਾਲ ਦੇ ਬਹੁਤ ਵਧੀਆ ਕਬੱਡੀ ਦੇ ਪਲੇਅਰ ਆ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਤੁਹਾਨੂੰ ਆਪਾਂ ਮਿਲਾਉਣ ਜਾ ਰਹੇ ਹਾਂ, ਸਾਡੇ ਨਾਲ ਮੌਜੂਦ ਆ ਰਮਜਾਨ ਅਲੀ ਜੀ। ਰਮਜਾਨ ਜੀ ਤੁਹਾਡਾ ਸਾਡੇ ਪੰਜਾਬੀ ਰੰਗ ਟੀਵੀ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੁਹਾਡਾ ਵੀ ਭਾਈ ਬਹੁਤ ਬਹੁਤ ਜ਼ਿਆਦਾ ਸਾਡੇ ਪਿੰਡ ਆਉਣ ਤੇ ਆਪਣੇ ਚੈਨਲ ਤੇ ਲਿਆਉਣ ਤੇ ਜੀ। ਰਮਜਾਨ ਜੀ ਆਪਾਂ ਅੱਜ ਤੁਹਾਡੇ ਨਾਲ ਤੁਹਾਡੀ ਫੈਮਿਲੀ ਬਾਰੇ ਗੱਲਬਾਤ ਕਰਾਂਗੇ, ਤੁਹਾਡੇ ਕਬੱਡੀ ਦੇ ਸਫ਼ਰ ਬਾਰੇ ਗੱਲ ਕਰਾਂਗੇ, ਜਿਹਦੇ ਵਿੱਚ ਪਹਿਲਾਂ ਕਿ ਆਪਾਂ ਆਪਣੀ ਫੈਮਿਲੀ ਬਾਰੇ ਵਿਸਤਾਰਪੂਰਕ ਸਾਡੇ ਦਰਸ਼ਕ ਵੀਰਾਂ ਨੂੰ ਜਾਣਕਾਰੀ ਦਿਓ ਜੀ। ਭਾਜੀ ਆਪਣੇ ਕਿੱਦਾਂ ਤਿੰਨ ਭਰਾ ਆ ਕਿੱਦਾਂ ਮੇਰੇ, ਤੇ ਇੱਕ ਸਿਸਟਰ ਆ ਜੀ, ਪਤਾ ਮੰਮੀ ਡੈਡੀ ਕਿੱਦਾਂ, ਕਿੰਨਾ ਪਤਾ ਕਿੰਨਾ ਇਕੱਠੇ ਰਹਿੰਦੇ ਭਾਈ ਕਿੱਦਾਂ? ਓਕੇ ਓਕੇ। ਅੱਛਾ ਰਮਜਾਨ ਜੀ ਕਬੱਡੀ ਦੀ ਸ਼ੁਰੂਆਤ ਆਪਾਂ ਕਦੋਂ ਕੀਤੀ? ਭਾਜੀ ਮੈਂ 2014 ਜੀ ਕੀਤੀ, ਡੱਫਰ ਪਿੰਡ 38 ਕਿਲੋ ਕਿੱਦਾਂ ਖੇਡੇ ਕਿੱਦਾਂ ਭਾਜੀ ਸ਼ੁਰੂਆਤ ਕੀਤੀ ਕਿੱਦਾਂ? ਅੱਛਾ ਜਦੋਂ ਕਬੱਡੀ ਦੀ ਤੁਸੀਂ ਸ਼ੁਰੂਆਤ ਕੀਤੀ ਉਸ ਟਾਈਮ ਤੇ ਤੁਹਾਡੇ ਨਾਲ ਤੁਹਾਡੇ ਪਿੰਡ ਦੇ ਕਿਹੜੇ ਕਿਹੜੇ ਪਲੇਅਰ ਕਬੱਡੀ ਦੇ ਵਿੱਚ ਖੇਡਦੇ ਸੀ? ਪਿੰਡ ਜੀ ਕਿਦਾਂ ਦੋ ਕਿੰਨਾ ਭਰਾ ਹੈ, ਲਾਡੀ ਦਾ ਕਾਕਾ ਕਿਦਾਂ ਮੁੰਡਾ ਇਹ ਖੇਡਦੇ, ਇੱਕ ਮੇਰਾ ਵੱਡਾ ਭਰਾ ਸ਼ੌਂਕ ਭਾਜੀ, ਤਾਂ ਨਾਲ ਮੁੰਡਾ ਬਾਗਿਆ ਦਾ ਵਿਪਣ ਹੈ ਜੀ ਮੁੰਡਾ। ਓਕੇ ਮੇਰੇ ਨਾਲ। ਓਕੇ ਅੱਛਾ ਆਪਣਾ ਪਹਿਲਾ ਮੈਚ ਕਿਹੜੇ ਪਿੰਡ ਦੀ ਧਰਤੀ ਦੇ ਉੱਤੇ ਖੇਡਿਆ ਸੀਗਾ, ਕਿੰਨੇ ਕਿਲੋ ਭਾਰ ਦੇ ਵਿੱਚ ਖੇਡਿਆ ਸੀਗਾ? ਫਿਰ ਡੱਫਰ ਹੀ ਖੇਡੇ ਕਿੱਦਾਂ, 38 ਕਿਲੋ ਹੀ ਖੇਡੇ ਕਿੱਦਾਂ? ਓਕੇ ਉਹ ਪਹਿਲੀ ਸ਼ੁਰੂਆਤ ਹੀ ਉਦੋਂ ਸੀ। ਠੀਕ ਆ, ਤੇ ਜਦੋਂ 38 ਕਿਲੋ ਦੇ ਵਿੱਚ ਆਪਾਂ ਪਹਿਲੀ ਵਾਰ ਗਰਾਊਂਡ ਦੇ ਵਿੱਚ ਖੇਡਣ ਬੜੇ ਤੇ ਉਸ ਟਾਈਮ ਸਾਡੇ ਮਨ ਨੂੰ ਕਿਹੋ ਜਿਹਾ ਮਹਿਸੂਸ ਹੋਇਆ? ਭਾਜੀ ਪਹਿਲੀ ਵਾਰ ਤਾਂ ਡਰ ਹੀ ਲੱਗਾ ਜੀ, ਪਹਿਲੀ ਵਾਰ ਤਾਂ ਇੰਨਾ ਨਹੀਂ ਜਾਣਾ ਨਹੀਂ, ਉਸ ਤੋਂ ਬਾਅਦ ਆਪਾਂ ਪਿੱਛੇ ਮੁੜ ਕੇ ਨਹੀਂ ਦੇਖਿਆ। ਉਸ ਤੋਂ ਬਾਅਦ ਨਹੀਂ। ਅੱਛਾ ਰਮਜਾਨ ਜੀ ਆਪਾਂ ਜੇ ਗੱਲ ਕਰੀਏ ਕਿ ਕੀ ਤੁਹਾਡਾ ਪਿੰਡ ਵਿੱਚ ਕੋਈ ਕਬੱਡੀ ਖੇਡਦਾ ਸੀ ਜਾਂ ਤੁਹਾਡੇ ਫੈਮਿਲੀ 'ਚ ਕੋਈ ਕਬੱਡੀ ਖੇਡਦਾ ਸੀ ਜਿਹਦੇ ਨਾਲ ਦੇਖ ਕੇ ਤੁਹਾਨੂੰ ਕਬੱਡੀ ਦੀ ਚੜੇ ਲੱਗੀ ਕਿ ਮੈਂ ਵੀ ਯਾਰ ਵਧੀਆ ਕਬੱਡੀ ਖੇਡਾਂ? ਭਾਜੀ ਕਿੰਨਾ ਪਿੰਡ 'ਚ ਵੀ ਕਿੰਨਾ, ਰਵੀ ਭਾਜੀ ਹੁਣੇ ਕਿੱਦਾਂ, ਮੁਲਤਾਨ ਭਾਜੀ ਹੁਣੇ, ਲਿਆਕਤ ਅਲੀ, ਚਾਚਾ ਮੇਰਾ ਕਿੱਦਾਂ ਭੋਲੂ, ਇਹ ਖੇਡਦੇ, ਇਹਨਾਂ ਨੂੰ ਜ਼ਿਆਦਾ ਕਿੰਨਾ, ਇਹਨਾਂ ਸ਼ੌਂਕ ਜਿਹੜਾ ਇਹਨਾਂ ਨੂੰ ਦੇਖੇ ਪਿਆ ਭਾਜੀ। ਜੀ ਜੀ। ਓਕੇ ਅੱਛਾ ਉਹ ਤੋਂ ਬਾਅਦ ਫਿਰ ਤੁਸੀਂ ਓਪਨ ਦੇ ਵਿੱਚ ਸ਼ੁਰੂਆਤ ਕੀਤੀ? ਹਾਂਜੀ ਹਾਂਜੀ, ਓਪਨ 'ਚ ਸ਼ੁਰੂਆਤ ਕੀਤੀ। ਤੇ ਓਪਨ ਆਪਾਂ ਕਿਹੜੀ ਟੀਮ ਵਾਲੇ ਖੇਡੇ? ਓਪਨ ਕਿੱਦਾਂ ਜੀ, ਹੁਸ਼ਿਆਰਪੁਰ ਲੀਗ ਹੋਈ ਭਾਜੀ, ਤਾਂ ਉਦੋਂ ਆਪਾਂ ਕਿੱਦਾਂ ਓਪਨ 'ਚ ਕਿੱਦਾਂ ਬੜੇ ਇੱਕ ਕੰਗਮਈ ਟੀਮ 'ਚ ਖੇਡੇ ਕਿੱਦਾਂ? ਓਕੇ ਓਕੇ ਓਕੇ। ਹੁਸ਼ਿਆਰਪੁਰ ਲੀਗ ਦਾ ਤੁਹਾਡਾ ਕਿਹੋ ਜਿਹਾ ਤਜਰਬਾ ਸੀਗਾ? ਤਜਰਬਾ ਬਹੁਤ ਵਧੀਆ, ਪਹਿਲਾਂ ਜੀ ਇੱਕਦਾਂ ਆਪਾਂ ਬੇੜੀ ਖੇਡਦੇ, ਬਾਅਦ 'ਚ ਕਿੱਦਾਂ ਇਹਨਾਂ ਨੇ ਰਾਣਾ ਭਾਜੀ ਮੁੰਡਾ
ਕੰਗ ਮਾਈ ਤੋਂ ਜੰਡਾ ਭਾਜੀ ਦਾ ਕਮਲ ਭਾਜੀ, ਇਹਨਾਂ ਨੇ ਕਿੱਦਾਂ ਸਾਨੂੰ ਓਪਨ ਚ ਲਿਆਂਦਾ ਪਹਿਲੀ ਵਾਰੀ? ਬਿਪਨ ਕਰਨ ਹੋ ਗਿਆ ਕਿੰਨਾ ਬੁੱਲੋਵਾਲ ਤੋਂ, ਹਣੀਪਨ ਤੇ ਸ਼ਰੀਫ ਸਾਰੇ ਹੁਸ਼ਿਆਰਪੁਰ ਲੀਗ ਦੇ ਹੀ ਆ, ਹਾਂਜੀ ਉਹਦੀ ਦੇਣਾ ਜੀ। ਜੇ ਅੱਜ ਹੁਸ਼ਿਆਰਪੁਰ ਲੀਗ ਚੱਲਦੀ ਰਹਿੰਦੀ ਤੇ ਅੱਜ ਕਬੱਡੀ ਵਿੱਚ ਹੋਰ ਵੀ ਬਥੇਰੇ ਨਾਮ ਆ ਜਾਣਗੇ, ਬਹੁਤ ਜ਼ਿਆਦਾ ਆਉਣਾ ਜੀ, ਬਹੁਤ ਜ਼ਿਆਦਾ। ਹਾਂਜੀ ਅੱਛਾ, ਆਪਾਂ ਓਪਨ ਦੇ ਵਿੱਚ ਕਿਹੜੇ, ਆਪਾਂ ਜਦੋਂ ਇਹ ਤਾਂ ਹੁਸ਼ਿਆਰਪੁਰ ਲੀਗ ਦੀ ਗੱਲ ਹੋ ਗਈ, ਜਿਹੜੇ ਓਦਾਂ ਆਪਾਂ ਓਪਨ ਮੇਜਰ ਲੀਗ ਜਾਂ ਆਪਾਂ ਨਾਰਥ ਫੈਡਰੇਸ਼ਨ ਦੇ ਵਿੱਚ ਖੇਡੇ ਆ, ਤੇ ਤੁਸੀਂ ਕਿਹੜੀ ਕਿਹੜੀ ਟੀਮ ਵੱਲ ਖੇਡ ਚੁੱਕੇ ਹੁਣ ਤੱਕ? ਆਪਾਂ ਜੀ ਸਭ ਤੋਂ ਪਹਿਲਾਂ ਹੀ ਮੈਂ ਰੁੜਕੇ ਟੀਮ ਖੇਡਿਆ, ਬੀਬੀਐਸ ਰੁੜਕਾ, ਸੋਹਣ ਭਾਜੀ ਹੁਣਾਂ ਨਾਲ। ਓਕੇ, ਸੋਹਣ ਰੁੜਕੀ, ਸੋਹਣ ਰੁੜਕਾ। ਉਸ ਤੋਂ ਬਾਅਦ ਜੀ ਮੇਰੇ ਕਿਤਾ ਸੱਟ ਜੀ ਵੱਜ ਗਈ। ਓਕੇ, ਉਸ ਤੋਂ ਬਾਅਦ ਦੁਬਾਰਾ ਕਿੱਦਾਂ ਜੀ ਮੈਂ ਸ਼ੁਰੂਆਤ ਕਦੋਂ ਕੀਤੀ ਉਹ ਗਿੱਲੀ ਮੁੰਡਾ ਸੂਸਾਂ ਤੋਂ ਜੀ। ਓਕੇ, ਉਹਨੇ ਕਿੱਦਾਂ ਮਾੜਾ ਕਿ ਮੈਨੂੰ ਕਿੰਨਾ ਸ਼ੁਰੂਆਤ ਦੁਬਾਰਾ ਉਹਨੇ ਕਰਾਈ ਹੈ। ਉਸ ਤੋਂ ਬਾਅਦ ਗੱਗੀ ਭਾਜੀ ਖੀਰਾਂ ਵਾਲੀ ਹੈ, ਤੱਗੜ ਭਾਜੀ ਇਹਨਾਂ ਨਾਲ ਖੇਡੇ ਆ, ਰਾਜਾ ਤੱਗੜ, ਹਾਂ ਰਾਜਾ ਤੱਗ, ਨਹੀਂ ਨਹੀਂ ਤੱਗੜ ਕੋਚ ਸਾਹਿਬ ਖੀਰਾਂ ਉਹਨਾਂ ਵੱਲੋਂ ਖੇਡਿਆ ਕਿੱਦਾਂ ਉਹਨਾਂ ਨੇ ਫਿਰ ਸੈੱਟ ਕੀਤਾ। ਫਿਰ ਉਸ ਤੋਂ ਬਾਅਦ ਮੈਂ ਇਸ ਸਾਲ ਮੈਂ ਕੱਪ ਖੇਡਿਆ ਨਾਰਥ ਫੈਡਰੇਸ਼ਨ ਭਨਾਲ ਦੂਣਾ ਹਣੀ ਭਾਜੀ ਦੀ ਟੀਮ ਨਾਲ, ਉਧਰੋਂ ਖੇਡਿਆ ਗਿਆ। ਤੇ ਜਦੋਂ ਤੁਸੀਂ ਬੀਬੀਐਸ ਰੋੜਕਾ ਵਿੱਚ ਖੇਡੇ ਉਸ ਟਾਈਮ ਤੁਹਾਡੇ ਨਾਲ ਕਿਹੜੇ ਕਿਹੜੇ ਪਲੇਅਰ ਖੇਡੇ ਤੁਹਾਡੀ ਟੀਮ ਦੇ ਵਿੱਚ? ਉਸ ਟਾਈਮ ਭਾਜੀ ਕਿੰਨਾ ਹਰਦੀਪ ਭਾਜੀ ਹੋਣੇ ਹੋ ਗਏ, ਕਿੰਨਾ ਕਾਰੀ ਸਾਰੀ ਤੋਂ ਬਿੱਟੂ ਭਾਜੀ ਹੋਣੇ ਆ, ਸੋਹਣ ਭਾਜੀ, ਇੱਕ ਅੰਤਲ ਭਾਜੀ, ਜੱਸਾ ਰਾਜ ਭਾਈ ਮੇਰੇ ਨਾਲ ਖੇਡੇ। ਓਕੇ ਓਕੇ, ਸ਼੍ਰੀ ਬੈਡਾ ਵਾਲਾ ਵੀ ਉੱਥੇ ਖੇਡਿਆ, ਸ਼੍ਰੀ ਬੁੱਲੋ ਵਾਲੀ ਇਹ ਵੀ ਮੇਰੇ ਨਾਲ ਸੀ। ਓਕੇ ਓਕੇ, ਨਿੱਕੂ ਵਿੱਚ ਵੀ ਨਾਲ ਸੀ। ਤੇ ਆਪਾਂ ਬਾਅਦ ਨਾਰਥ ਫੈਡਰੇਸ਼ਨ ਵਿੱਚ ਜਦੋਂ ਖੇਡੇ ਉਹ ਨਾਰਥ ਫੈਡਰੇਸ਼ਨ ਕਿਹੜੀ ਟੀਮ ਚ ਖੇਡੇ ਸੀ? ਆਪਾਂ ਭੰਡਾਲ ਦੋਨਾਂ ਖੇਡੇ, ਭੰਡਾਲ ਦੋਨਾਂ ਹਣੀ ਭਾਜੀ ਹੋਣਾ ਟੀਮ ਚ, ਭੰਡਾਲ ਦੋਨਾਂ ਚ ਕਿਹੜੇ ਕਿਹੜੇ ਪਲੇਅਰ ਤੁਹਾਡੇ ਨਾਲ ਖੇਡਦੇ ਸੀ ਟੌਪ ਦੇ ਜਾਪਦੀ ਪਲੇਅਰ ਸੀਗੇ ਉਸ ਟਾਈਮ? ਉਸ ਟਾਈਮ ਜੀ ਕਿਦਾਂ ਗਏ ਜੀਵਨ ਮੁੰਡਾ ਜੀ ਘੜਕੇ ਦਾ ਜੀ, ਵਿਪਨ ਮੁੰਡਾ ਆਪਣਾ ਬਾਗਿਆਂ ਦਾ, ਤਾਂ ਬਾਕੀ ਕਿੰਨਾ ਉਧਰ ਜਾਜੀ ਮੁੰਡਾ ਨਦੌੜ ਦਾ, ਹਾਂਜੀ ਇਹ ਨਾਲ ਖੇਡੇ ਕਿਦਾਂ ਜੀ ਉਸ ਤੋਂ ਬਾਅਦ? ਓਕੇ ਓਕੇ ਓਕੇ। ਅੱਛਾ, ਓਪਨ ਦੇ ਵਿੱਚ ਆਪਾਂ ਜਿਹੜੇ ਨਾਰਥ ਫੈਡਰੇਸ਼ਨ ਦਾ ਜਾਂ ਆਪਾਂ ਮੇਜਰ ਲੀਗ ਕਬੱਡੀ ਦਾ ਪਹਿਲਾ ਮੈਚ ਕਿਹੜੇ ਪਿੰਡ ਦੀ ਧਰਤੀ ਤੇ ਖੇਡਿਆ ਸੀਗਾ? ਕਿਹੜਾ ਜੀ ਕਿੰਨਾ ਨਾਰਥ ਦਾ ਭਲਾਣੇ ਪਿੰਡ ਖੇਡਿਆ ਜੀ, ਕਪੂਰਥਲੇ ਜੀ, ਪਹਿਲਾਂ ਮੈਚ ਉਧਰੋਂ ਖੇਡਿਆ। ਹਾਂਜੀ, ਤੇ ਕਿਹੋ ਜਿਹਾ ਮਹਿਸੂਸ ਹੋਇਆ ਉਸ ਟਾਈਮ ਤੇ? ਮਹਿਸੂਸ ਬਹੁਤ ਵਧੀਆ, ਮੈਚ ਬਹੁਤ ਵਧੀਆ ਲੱਗਾ ਜੀ ਪਹਿਲਾਂ ਜੀ, ਕਿਦਾਂ ਵਧੀਆ ਪੂਰੀ ਵਧੀਆ ਮੈਚ ਲੱਗਾ ਆਪਣਾ, ਵਧੀਆ ਕਬੱਡੀ ਪਈ ਹੈ, ਬਹੁਤ ਵਧੀਆ ਕਬੱਡੀਆਂ ਪਈਆਂ ਜੀ ਉਸ ਵਿੱਚ ਤਾਂ। ਓਕੇ, ਤੇ ਆਪਾਂ ਮੇਜਰ ਲੀਗ ਦਾ ਕਿੱਥੇ ਖੇਡੇ ਫਿਰ? ਮੇਜਰ ਲੀਗ ਦਾ ਆਪਾਂ ਖੈਰੇ ਮਾਝੇ ਖੇਡੇ ਜੀ, ਖੈਰੇ ਮਾਝੇ, ਉੱਥੇ ਮੈਚ ਵਧੀਆ ਲੱਗਾ ਜੀ ਮੇਰਾ, ਕਹਿੰਦਾ ਪਹਿਲਾਂ ਮੈਚ ਉੱਥੇ ਜੀ ਖੈਰੇ ਮਾਝੇ। ਤੇ ਕਿਹੋ ਜਿਹਾ ਮਹਿਸੂਸ ਹੋਇਆ? ਬਹੁਤ ਵਧੀਆ ਲੱਗਾ ਜੀ, ਕਿੱਦਾਂ ਸਾਰੀਆਂ ਰੇਡਾਂ ਕਿੱਦਾਂ ਵਧੀਆ ਮੋੜੀਆਂ ਮੇਰੀਆਂ, ਕਿੱਦਾਂ ਵਧੀਆ ਮੈਚ ਲੱਗਾ ਜੀ। ਓਕੇ, ਅੱਛਾ ਆਪਣੀ ਜ਼ਿੰਦਗੀ ਦਾ ਜਿਹੜਾ ਆਪਾਂ ਦੱਸ ਚੁੱਕੇ ਆ ਕਿ ਪਹਿਲਾ ਮੈਚ ਆਪਾਂ ਡੱਫਰ ਦੀ ਧਰਤੀ ਤੇ ਖੇਡਿਆ, ਉਸ ਤੋਂ ਬਾਅਦ ਆਪਾਂ ਪਿੱਛੇ ਮੁੜ ਕੇ ਨਹੀਂ ਦੇਖਿਆ, ਅੱਜ ਕਰਦੇ ਕਰਦੇ ਜਿਵੇਂ ਕਿ ਜਹਾਜ਼ਾਂ ਦੇ ਝੂਠੇ ਪਲੇਅਰਾਂ ਨੂੰ ਮਿਲਦੇ ਹੈਗੇ ਆ, ਵੀ ਕਿ ਤੁਹਾਡੀ ਜ਼ਿੰਦਗੀ ਵਿੱਚ ਕੋਈ ਐਸਾ ਪਲ ਆ ਜਦੋਂ ਤੁਸੀਂ ਵੀ ਕਿਤੇ ਕਬੱਡੀ ਦੇ ਸਿਰ ਤੇ ਬਾਹਰ ਖੇਡਣ ਗਏ ਹੋ? ਹਾਂਜੀ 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 ਭਾਈ, ਕਿੰਨਾ ਕਿਤਾ ਗਲੈਰੀ ਕੋਚ ਆ ਕਿਦਾਰ ਖਵਾਲ ਦਾ, ਮਤਲਬ ਸਦੀਕ ਮੁੰਡਾ ਤੇ ਗੱਬਰ ਬਾਗੜੀ ਇਹਨਾਂ ਦੀ ਬਦੌਲਤ ਕਿਦਾਂ ਗਿਆ ਭਾਈ ਬਹਿਰੀਨ ਖੇਡੀ ਆਇਆ ਮੈਂ। ਓਕੇ ਹਾਂਜੀ, ਤੇ ਬਹਿਰੀਨ ਤੁਹਾਡੇ ਨਾਲ ਪੰਜਾਬ ਦੇ ਕਿਹੜੇ ਕਿਹੜੇ ਪਲੇਅਰ ਹੋਰ ਖੇਡੇ ਸੀਗੇ? ਭਾਜੀ ਹੋਰ ਕਿੱਦਾਂ ਇੰਨਾ ਨਾਂ ਨੀ ਕਰਦਾ, ਤੁਹਾਡੀ ਟੀਮ ਚ ਸੀ ਵਿਪਨ ਮੁੰਡਾ ਜੀ, ਕਿਦਾਂ ਬਾਗਿਆ ਨਾਲ ਮੇਰੇ ਨਾਲ ਜੀ, ਨੰਬਰ ਤਲਵੰਡੀ ਚੌਧਰੀ ਵਾਲਾ ਮੁੰਡਾ, ਜੱਜ ਤਲਮੜ ਤੋਂ ਇਹ ਮੇਰੇ ਨਾਲ ਖੇਡੀ ਸੀ। ਤੇ ਜਦੋਂ ਤੁਸੀਂ ਬਹਿਰੀਨ ਦੀ ਧਰਤੀ ਤੇ ਖੇਡੇ, ਬਹਿਰੀਨ ਤੇ ਪੰਜਾਬ ਦੀ ਕਬੱਡੀ ਵਿੱਚ ਕੀ ਫਰਕ ਲੱਗਦਾ ਤੁਹਾਨੂੰ? ਹਾਂਜੀ ਭਾਈ, ਬਾਹਰ ਦੀ ਕਬੱਡੀ ਫਰਕ ਹੈਗਾ ਕਿੰਨਾ, ਕਬੱਡੀ ਥੋੜੀ ਟਫ ਹੈ ਜ਼ਿਆਦਾ ਕਿੰਨਾ। ਓਕੇ, ਕਬੱਡੀ ਦਾ ਵਿਚਾਰਾ ਉੱਥੇ ਘਾਹ ਵਾਲੀਆਂ ਗਰਾਉਂਡਾਂ, ਹਾਂ ਘਾਹ ਵਾਲੀ ਗਰਾਉਂਡਾਂ ਭਾਜੀ, ਤੇ ਸਾਡੇ ਇੱਥੇ ਮਿੱਟੀ ਵਾਲੀ, ਸਾਡੀ ਮਿੱਟੀ ਦਾ ਇੰਨਾ ਥੋੜਾ ਫਰਕ ਪੈ ਜਾਂਦਾ ਜੀ। ਤੇ ਉਸ ਟਾਈਮ ਤੇ ਤੁਹਾਡਾ ਬਹਿਰੀਨ ਦਾ ਕਿਹੋ ਜਿਹਾ ਤਜਰਬਾ ਰਿਹਾ ਫਿਰ ਉੱਥੇ ਦੇ ਖੇਡ ਉੱਥੇ ਗੇਮ ਦਾ? ਮੇਰਾ ਸੀਜ਼ਨ ਉੱਥੇ ਵਧੀਆ ਲੱਗਾ, ਕਿਦਾਂ ਮੈਚ ਪੂਰੇ ਵਧੀਆ ਲੱਗੇ। ਓਕੇ ਓਕੇ ਜੀ, ਤੇ ਉੱਥੇ ਆਪਾਂ ਕਿਹੜੇ ਕਲੱਬ ਵੱਲ ਖੇਡੇ ਸੀਗੇ? ਆਪਾਂ ਟਰਾਂਸਪੋਰਟ ਵੱਲ ਖੇਡੇ ਜੀ ਕਿਦਾਂ? ਓਕੇ ਓਕੇ ਓਕੇ, ਉਸ ਤੋਂ ਇਲਾਵਾ ਆਪਾਂ ਕਿਸੇ ਹੋਰ ਕੰਟਰੀ ਖੇਡੇ? ਨਹੀਂ ਭਾਈ, ਉਸ ਤੋਂ ਨਹੀਂ। ਅੱਛਾ ਅੱਛਾ, ਆਪਣੇ ਰਮਜਾਨ ਜੀ ਜਿੱਦਾਂ ਅੱਜ ਕਬੱਡੀ ਦੇ ਵਿੱਚ ਬਹੁਤ ਤਗੜੇ ਤਗੜੇ ਪ੍ਰਾਈਜ਼ ਮਿਲਦੇ, ਗੱਡੀਆਂ ਮਿਲਦੀਆਂ ਹਨਾ, ਬੈਸਟਾਂ ਨੂੰ ਸਕੂਟਰ ਮੋਟਰਸਾਈਕਲ ਗੱਡੀਆਂ ਕਾਰ ਬਹੁਤ ਵੱਡੇ ਵੱਡੇ ਇਨਾਮ ਮਿਲਦੇ ਹੈਗੇ ਆ,
ਵੈਸਟਰਨ ਕੀ ਤੁਹਾਡੀ ਜ਼ਿੰਦਗੀ ਵਿੱਚ ਕੋਈ ਐਸਾ ਪਲ ਹੈ ਜਦੋਂ ਤੁਸੀਂ ਵੀ ਕਿਤੇ ਬੈਸਟ ਬਣ ਕੇ ਕੁਝ ਜਿੱਤਿਆ ਹੋਵੋ? ਜੀ ਭਾਈ, ਕਿਦਾਂ ਕਿ ਮੁੰਦੀਆਂ ਜਿੱਤੀਆਂ, ਕਿਦਾਂ 3 ਮੁੰਦੀਆਂ ਜਿੱਤੀਆਂ ਭਾਜੀ ਨੇ, 6 ਐਲਈਡੀਆਂ, ਕਿਦਾਂ ਸਾਈਕਲ, ਬਾਕੀ ਮੋਬਾਈਲ, ਇਦਾਂ ਭਾਜੀ ਕਿੰਨਾ ਜਿੱਤੇ, ਕਿੰਨਾ 11,000, 21,000, ਇਦਾਂ ਦਾ ਭਾਜੀ ਕਿੰਨਾ ਕਾਫੀ ਵਾਰੀ ਨਿਕਲ ਚੁੱਕੇ ਆ। ਓਕੇ, ਤੇ ਜੇ ਯਾਦ ਆ ਤੇ ਸਾਡੇ ਦਰਸ਼ਕ ਵੀਰਾਂ ਨੂੰ ਦੱਸ ਵੀ ਸਕਦੇ ਆ ਕਿ ਆਪਣਾ ਬੈਸਟ ਜਿੱਥੇ ਤੁਹਾਨੂੰ ਲੱਗਿਆ ਕਿ ਹਾਂ ਮੈਂ ਬਹੁਤ ਵਧੀਆ ਖੇਡਿਆ, ਤਗੜਾ ਖੇਡਿਆ, ਜਿੱਥੇ ਮੈਂ ਬੈਸਟ ਨਿਕਲਿਆ, ਵਧੀਆ ਲੱਗਿਆ ਤੁਹਾਡੇ ਮਨ ਨੂੰ, ਉਹਦੇ ਬਾਰੇ ਵੀ ਸਾਡੇ ਦਰਸ਼ਕ ਵੀਰਾਂ ਜਾਣਕਾਰੀ ਦੇ ਸਕਦੇ ਕਿਸ ਪਿੰਡ ਦੇ ਆਪੀ? ਉਦੋਂ ਕਿਦਾਂ ਭਾਈ ਨਵਾਂ ਨਵਾਂ ਸ਼ੁਰੂਆਤ ਕੀਤੀ, ਓਪਨ ਸ਼ੱਕਰਪੁਰ ਖੇਡੇ, ਕਿਦਾਂ ਕਿ ਪਹਿਲਾ ਮੈਚ ਹੀ ਮੈਂ ਮਾਲਵਾ ਕਲੱਬ ਵੱਲੋਂ ਖੇਡਿਆ, ਮਾਝੇ ਦਾ ਮੈਚ ਸੀ, ਆਪਾਂ ਮੈਚ ਬਹੁਤ ਵਧੀਆ ਲੱਗਾ ਭਾਜੀ, ਨਾ ਮੈਨੂੰ ਕੋਈ ਵੀ ਜੱਫਾ ਨਹੀਂ ਸੀ ਉੱਥੇ ਦੀ। ਓਕੇ, ਤੇ ਉੱਥੇ ਆਪਾਂ ਕੀ ਜਿੱਤਿਆ ਜੀ? ਆਪਾਂ ਭਾਈ ਕਿਦਾਂ ਉੱਥੇ ਕਿੰਨਾ ਵਧੀਆ ਕਿੰਨਾ ਮੈਚ ਸੀ ਕਿੰਨਾ, ਤਾਂ ਉਸ ਤੋਂ ਬਾਅਦ ਵਧੀਆ ਆਪਣਾ ਕਿਹੜਾ ਮੈਚ ਰਿਹਾ ਸਭ ਕਿੰਨਾ ਫਸਟ। ਓਕੇ ਓਕੇ, ਅੱਛਾ ਜਿੱਦਾਂ ਅੱਜ ਕਬੱਡੀ ਪਲੇਅਰਾਂ ਨੂੰ ਸਨਮਾਨਿਤ ਕਰਦੇ ਆ ਲੋਕ, ਕਬੱਡੀ ਪ੍ਰਮੋਟਰ, ਕਬੱਡੀ ਦੇ ਪ੍ਰੇਮੀ ਜਿੰਨੇ ਵੀ ਆ, ਕਈ ਗੱਡੀਆਂ ਨਾ ਕਈ ਮੋਟਰਸਾਈਕਲਾਂ, ਕੀ ਤੁਹਾਡੀ ਜ਼ਿੰਦਗੀ ਚ ਵੀ ਕੋਈ ਐਸਾ ਸਨਮਾਨ ਹੋਇਆ ਜਿਹੜਾ ਤੁਹਾਨੂੰ ਯਾਦਗਾਰ ਹੋਵੇ? ਨਹੀਂ ਭਾਈ, ਅੱਜ ਤੱਕ ਤਾਂ ਇਦਾਂ ਦਾ ਕੁਛ ਨਹੀਂ ਹੋਇਆ, ਕਿਦਾਂ ਸਨਮਾਨ, ਕਿਦਾਂ ਕਿ ਮਾੜਾ ਮੋਟਾ ਕਿੰਨਾ 11,000 ਨਾਲ ਇਦਾਂ ਹੋਇਆ ਇੱਕ ਵਾਰੀ, ਜ਼ਿਆਦਾ ਨਹੀਂ ਭਾਈ। ਤੇ ਆਪਾਂ ਜੇ ਗੱਲ ਕਰੀਏ ਤੁਹਾਡੀ ਜ਼ਿੰਦਗੀ ਦਾ ਕੋਈ ਐਸਾ ਯਾਦਗਾਰ ਮੈਚ ਜਿੱਥੇ ਤੁਹਾਨੂੰ ਲੱਗੇ ਕਿ ਹਾਂ ਵੀ ਮੈਂ ਬੜਾ ਤਗੜਾ ਖੇਡਿਆ, ਜਾਂ ਮੈਨੂੰ ਮਾਣ ਮਹਿਸੂਸ ਹੋਣਾ ਕਿ ਯਾਰ ਮੈਂ ਬਹੁਤ ਵਧੀਆ ਖੇਡਿਆ ਇੱਥੇ? ਭਾਈ ਕਿਦਾਂ ਲਗਭਗ ਵਧੀਆ ਹੀ, ਕਿਦਾਂ ਲਗਭਗ ਕਈ ਥਾਂ ਹੋਇਆ, ਕਿਦਾਂ ਜ਼ਿਆਦਾ ਛੱਕਰਪੁਰ ਜ਼ਿਆਦਾ ਵਧੀਆ ਲੱਗਾ, ਕਿਦਾਂ ਸਾਰੇ ਕਿਦਾਂ ਵੱਡੇ ਪਲੇਅਰਾਂ ਨਾਲ ਮੈਚ ਲੱਗਾ? ਹਾਂਜੀ, ਹੁਣ ਤੱਕ ਕਿਹੜੇ ਕਿਹੜੇ ਪਲੇਅਰਾਂ ਦੇ ਉੱਤੇ ਤੁਸੀਂ ਕਬੱਡੀਆਂ ਪਾ ਚੁੱਕੇ ਆ? ਭਾਜੀ ਹੁਣ ਨਾ ਕੁਛ ਯਾਦ ਨਹੀਂ ਆਇਆ, ਲਗਭਗ ਸਾਰਿਆਂ ਦੇ ਪਾਈਆਂ ਹੈ ਭਾਜੀ, ਕਿਦਾਂ ਆਰਸ਼ ਭਾਜੀ ਹੁਣ ਚੋਲੇ ਫਾਵੇ, ਇਹਨਾਂ ਸਾਰਿਆਂ ਦੇ ਕਿਦਾਂ ਕਬੱਡੀਆਂ ਪਾਈਆਂ? ਓਕੇ ਓਕੇ, ਤੇ ਜਦੋਂ ਤੁਸੀਂ ਆਰਸ਼ ਚੋਲੇ ਹੁਣਾਂ ਦੇ ਉੱਤੇ ਕਬੱਡੀ ਪਾਉਣ ਜਾਂਦੇ ਹੋ ਤੇ ਮਨ ਨੂੰ ਮਹਿਸੂਸ ਵੀ ਹੁੰਦਾ ਹੋਵੇ ਕਿ ਐਡਾ ਤਗੜਾ ਜਾਫੀ ਮੁਰੇ? ਹਾਂਜੀ, ਹੁੰਦਾ ਹੁੰਦਾ ਭਾਜੀ, ਕਿੰਨਾ ਮਾੜਾ ਗਾ ਹੁੰਦਾ ਹੀ ਆ, ਕਿੰਨਾ ਬੰਦਾ ਦਾ ਮੋਸ਼ਨ ਕਿ ਹਾਂ ਕਿੰਨਾ ਤਗੜੀ ਰਹੇ ਚੈਨ ਤੇ ਕਬੱਡੀ ਪਾਉਣੀ ਫਰਮ ਹੋ ਜਾਂਦਾ ਭਾਈ। ਅੱਛਾ ਰਮਜਾਨ ਜੀ, ਆਪਾਂ ਜੇ ਗੱਲ ਕਰੀਏ ਹੁਣ ਤੱਕ ਦੀ ਕਬੱਡੀ ਦੇ ਸਫ਼ਰ ਦੀ, ਕਬੱਡੀ ਵਿੱਚ ਤੁਸੀਂ ਬਹੁਤ ਕੁਛ ਜਿੱਤ ਚੁੱਕੇ ਹੋ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਪਣਾ ਟੀਚਾ ਵੀ ਆਪਾਂ ਕਿੱਥੇ ਤੱਕ ਪੁੱਜਣਾ ਚਾਹੁੰਦੇ ਆ? ਭਾਜੀ ਅਜੇ ਤੱਕ ਤਾਂ ਇਹੀ ਹੈ ਕਿ ਗਾਂ ਤੋਂ ਕਿੰਨਾ ਬਾਹਰ ਤੱਕ ਕਿੰਨਾ ਵਧੀਆ ਲੱਗ ਜਾਵੇ, ਕਿੰਨਾ ਹੋਰ ਉੱਤੇ ਕਿੰਨਾ ਜ਼ਿਆਦਾ ਜ਼ੋਰ ਮੱਝੇ ਕਿ ਕਿੰਨਾ ਹੋਰ ਜ਼ਿਆਦਾ ਤਗੜਾ ਖੇਡੀਏ, ਕਿੱਦਾਂ ਆਈ ਹੈ ਜੀ ਭਾਜੀ, ਮਿਹਨਤ ਤਾਂ ਇਸੇ ਚੱਕਰ ਚ ਜ਼ਿਆਦਾ ਮਿਹਨਤ। ਅੱਛਾ ਰਮਜਾਨ ਜੀ, ਜਿੱਦਾਂ ਕਿ ਜਦੋਂ ਸਾਡੇ ਪੰਜਾਬ ਦੇ ਵਿੱਚ ਕੋਈ ਬੰਦਾ ਕਿਸੇ ਵੱਖਰੇ ਕੰਮ ਨੂੰ ਕਰਨਾ ਚਾਹੁੰਦਾ ਜਿੱਦਾਂ ਕਬੱਡੀ ਹੋ ਗਈ, ਪਹਿਲਵਾਨੀ ਹੋ ਗਈ, ਸਾਡੇ ਪੰਜਾਬ ਦੇ ਵਿੱਚ ਇਹਦਾ ਲੋਕੀ ਵਿਰੋਧ ਵੀ ਬਹੁਤ ਕਰਦੇ ਹੈਗੇ ਆ ਔਰ ਸਾਡੀ ਸਪੋਰਟ ਵੀ ਬੜੇ ਕਰਦੇ ਆ, ਔਰ ਆਪਾਂ ਵਿਰੋਧੀਆਂ ਕਿਸੇ ਦਾ ਨਾਂ ਨਹੀਂ ਲੈਣਾ ਹੈਗਾ, ਔਰ ਆਪਾਂ ਉਹਨਾਂ ਦਾ ਨਾਮ ਲਵਾਂਗੇ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਹੈਗੀ ਆ ਕਿ ਵੀ ਰਮਜਾਨ ਤੂੰ ਬਹੁਤ ਵਧੀਆ ਖੇਲਦਾ, ਹੋਰ ਵਧੀਆ ਖੇਲ, ਆਪਾਂ ਤੇਰੇ ਨਾਲ, ਤੁਹਾਡੀ ਕਿਹੜੇ ਵੀਰਾਂ ਭੈਣਾਂ ਨੇ ਸਪੋਰਟ ਕੀਤੀ ਉਹਨਾਂ ਦੇ ਸਾਡੇ ਵਾਈਫੇਸ ਕੈਮਰੇ ਦੇ ਉੱਤੇ ਤੁਸੀਂ ਨਾਮ ਲੈ ਸਕਦੇ ਹੋ? ਭਾਜੀ ਕਿੰਨਾ ਬਾਹਰ ਬੰਦੇ ਸਪੋਰਟ ਕਰਦਾ, ਰਵੀ ਭਾਜੀ ਹੁਣੇ ਕਰਦੇ ਸਪੋਰਟ, ਕਿੱਦਾਂ ਰਵੀ ਭਾਜੀ ਤੇਰੇ ਪਿੰਡ ਵਾਲੇ? ਹਾਂਜੀ, ਵਿਪਨ ਮੁੰਡਾ ਦੇ ਬਾਗਿਆਂ ਤੋਂ, ਕਿੱਦਾਂ? ਓਕੇ, ਫਿਰ ਕਿੰਨਾ ਦੋ ਭਰਾ ਭਾਜੀ, ਜੇ ਤਲਮਣ ਦੇ ਜੱਜ ਦਾ ਕਿੰਨਾ ਪੈਂਟ ਆ ਭਾਜੀ? ਓਕੇ, ਫਿਰ ਮੁੰਡਾ ਰਵੀ ਆ ਵਿਜੇਸ਼ਰਪੁਰ ਤੋਂ, ਪਨਾਲ ਚਿੱਟੀ ਤੋਂ, ਤਾਂ ਆਪਣਾ ਸ਼੍ਰੀ ਬੁੱਲੋ ਵਾਲੀ ਹੋ ਗਿਆ, ਇੱਕ ਬਿੱਲਾ ਦਿਆਲਪੁਰੀਆ ਸ਼ਾਖਾ, ਕਿੱਦਾਂ ਭਾਜੀ ਇਹ ਵੀ ਕਿੰਨਾ ਹੋਰ ਵੀ ਭਾਜੀ ਬੰਦੇ ਹੈਗੇ, ਕਿੱਦਾਂ ਖਾੜੇ ਤੋਂ ਆਪਾਂ ਕਿੱਦਾਂ ਮਿਹਨਤ ਆਪਣੇ ਖਾੜੇ ਲਾਈ ਦੀ ਆਪਾਂ ਚੜ੍ਹਦੀ ਵਾਲੇ ਖਾੜੇ ਮਿਹਨਤ ਤੋਂ ਸੇ ਉੱਥੋਂ ਹੀ ਖਾੜੇ ਤੋਂ ਕਿੰਨੂ ਭਲਵਾਨ ਹੋ ਰਾਜੂ ਹੋਣੇ ਹਾਂ ਇਹ ਸਪੋਰਟ ਕਰਦੇ ਜੀ। ਅੱਛਾ, ਇੱਕ ਵਧੀਆ ਪਲੇਅਰ ਬਣਨ ਵਾਸਤੇ ਖੁਰਾਕ ਕਿਹੋ ਜੀ ਹੋਣੀ ਚਾਹੀਦੀ ਭਾਜੀ? ਖੁਰਾਕ ਭਾਜੀ ਇਹੀ ਹੈ, ਖੁਰਾਕ ਦਾ ਘਰ ਦੀ ਜ਼ਿਆਦਾ ਵਧੀਆ, ਕਿੱਦਾਂ ਜੀ ਖੜੀਆ ਬਾਹਰਲੀ ਚੀਜ਼ਾਂ ਤੋਂ ਕਿੱਦਾਂ ਬਚੋ, ਕਿੰਨਾ ਘਰ ਦੀ ਖੁਰਾਕ ਸਭ ਤੋਂ ਬੈਸਟ ਆ ਭਾਜੀ। ਅੱਛਾ ਰਮਜਾਨ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਜੋ ਜਿਹੜੀ ਸਾਡੀ ਨਵੀਂ ਪੀੜ੍ਹੀ ਕਬੱਡੀ ਦੇ ਵਿੱਚ ਆ ਰਹੀ ਹੈ, ਤੁਹਾਡੀ ਹੈ, ਸਾਡੀ ਇਸ ਵੀਡੀਓ ਨੂੰ ਦੇਖ ਕੇ ਕੁਛ ਨਾ ਕੁਛ ਸਾਡੇ ਤੋਂ ਸੇਧ ਲੈ ਕੇ ਔਰ ਆਪਣੇ ਆਪ ਨੂੰ ਵੀ ਆਪਣੇ ਢਾਡੇ ਵਾਲੇ ਲੈਵਲ ਤੇ ਵਧੀਆ ਪਲੇਅਰ ਬਣਨਾ ਚਾਹੁੰਦੇ ਹੋ, ਉਹਨਾਂ ਨੂੰ ਵਾਸਤੇ ਸਾਡੇ ਦਰਸ਼ਕ ਵੀਰਾਂ ਨੂੰ ਕੋਈ ਜਾਂਦੇ ਜਾਂਦੇ ਸੁਝਾਅ ਦੇਣਾ ਚਾਹੁੰਦੇ ਹੋ? ਭਾਜੀ ਇਹੀ ਹੈ ਕਿ ਭਾਜੀ ਮਿਹਨਤ ਲਾਓ, ਕਿੰਨੀ ਲਾ ਹੁੰਦੀ ਹੈ ਵਧੀਆ, ਕਿੰਨਾ ਖਾਣਾ ਪੀਣ ਦਾ ਸਾਵਧਾਨ ਰੱਖੋ, ਘਰੋਂ ਘਰੇ ਖਾਓ ਜੋ ਕੁਛ ਖਾਣਾ ਆ, ਬਾਹਰਲੀ ਚੀਜ਼ਾਂ ਤੋਂ ਬਚੋ, ਬਾਕੀ ਕਿੰਨਾ ਕੋਈ ਵੀ ਗੇਮ ਆ ਪਰ ਖਾਣ ਪੀਣ ਤੇ ਮਿਹਨਤ ਜ਼ਿਆਦਾ ਰੱਖੋ। ਦੋਸਤੋ, ਇਹ ਸਨ ਸਾਡੇ ਨਾਲ ਰਮਜਾਨ ਅਰਗੋਵਾਲ,
ਆਸ ਕਰਦੇ ਹਾਂ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓਗੇ ਔਰ ਸਾਨੂੰ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਧੰਨਵਾਦ ਜੀ, ਤੁਹਾਡਾ ਵੀ ਸਾਡੇ ਪੰਜਾਬੀ ਰੰਗ ਟੀਵੀ ਉੱਤੇ ਆਉਣ 'ਤੇ ਬਹੁਤ ਬਹੁਤ ਧੰਨਵਾਦ। ਸਾਨੂੰ ਸਮਾਂ ਦੇਣ ਲਈ